ਤੁਸੀਂ ਦੇਖ ਰਹੇ ਹੋ ਹਸੀਨ ਪੰਜਾਬ ਟੀਵੀ ਤੇ ਮੈਂ ਤੁਹਾਡਾ ਮੇਜ਼ਬਾਨ ਅਮੀਰ ਹਮਜ਼ਾ ਦੋਸਤੋ ਸਭ ਤੋਂ ਪਹਿਲੇ ਆਪਣੇ ਚੈਨਲ ਹਸੀਨ ਪੰਜਾਬ ਟੀਵੀ ਨੂੰ ਕਰੋ ਸਬਸਕ੍ਰਾਈਬ ਤੇ ਨਾਲ ਲੱਗੇ ਬੈਲ ਦਾ ਬਟਨ ਦਬਾਓ ਤਾਂ ਕਿ ਸਾਡੀ ਹਰ ਨਵੀਂ ਆਉਣ ਵਾਲੀ ਵੀਡੀਓ ਸਾਡੇ ਵੀਰਾਂ ਤੱਕ ਆਸਾਨੀ ਨਾਲ ਪਹੁੰਚ ਸਕੇ ਔਰ ਤੁਸੀਂ ਉਹ ਵੀਡੀਓ ਦੇਖੋ ਸਭ ਤੋਂ ਪਹਿਲੇ ਅੱਜ ਜਨਾਬ ਹਸੀਨ ਪੰਜਾਬ ਟੀਵੀ ਤੇ ਅਸੀਂ ਇੱਕ ਮੱਝ ਸੇਲ ਕੀਤੀ ਹੈ ਸਾਡੇ ਭਾਈ ਨੇ ਮੋਹਸਨ ਭਾਈ ਉਹ ਸਾਡੇ ਕੋਲ ਆਏ ਨੇ ਮਰੀ ਤੋਂ ਆਏ ਨੇ ਜਨਾਬ ਸਾਡੇ ਕੋਲ ਉਹਨਾਂ ਨਾਲ ਜਨਾਬ ਅੱਜ ਪੂਰਾ ਦਿਨ ਅਸੀਂ ਘਿਰੇ ਆ ਮੱਝ ਉਹਨਾਂ ਨੂੰ ਲੈ ਕੇ ਦਿੱਤੀ ਹੈ ਮੱਝ ਕੈਮਰਾਮੈਨ ਸਾਹਿਬ ਦਿਖਾਉਂਦੇ ਨੇ ਲੋਡ ਹੋ ਰਹੀ ਹੈ ਡਾਲੇ ਦੇ ਵਿੱਚ ਕਰੋ ਲੋ ਉਸ ਤੋਂ ਬਾਅਦ ਮੋਹਸਨ ਭਾਈ ਕੋਲੋਂ ਪੁੱਛਾਂਗੇ ਅਲੱਗ ਜਨਾਬ ਇੱਥੇ ਆਏ ਹੋ ਤੁਹਾਡਾ ਕੋਈ ਧੋਖਾ ਫਰਾਡ ਕਿਸੇ ਕਿਸਮ ਦਾ ਮੱਝ ਤੁਸੀਂ ਕਿੰਨੇ ਪੈਸਿਆਂ ਦੀ ਸੇਲ ਕੀਤੀ ਹੈ ਚਲੋ ਪਹਿਲਾਂ ਬਾਹਰ ਕੇ ਕਰੋ ਯਾਰ ਨੂੰ ਬਚਾਓ ਤੇ ਕਾ ਲੋਕਾ ਬਚਾ ਆ ਕੇ ਪਹਿਲੇ ਇੱਕ ਮਿੰਟ ਸਬਰ ਕਰ ਯਾਰ चल भी बिक गया मालका को पुछांगे जनाब के तुसी आदे पैसे ले लैने मोहसन भाई थोड़े इधर आ जाओ ना मेरे को अस्सलाम वालेकुम मोहसन भाई की हाल है थोड़ा उच्ची बोल कैमरे वाल वेख के दस्या जे तुसी केड़ी जगह तो आए हो मरी तो आए जे ਇੱਥੇ ਆਏ ਹੋ ਤੁਹਾਡੇ ਨਾਲ ਕੋਈ ਧੋਖਾ ਫਰਾਡ ਕਿਸੇ ਕਿਸਮ ਦਾ ਤੁਹਾਡੇ ਨਾਲ ਸਾਡੀ ਫੋਨ ਤੇ ਗੱਲ ਹੋਈ ਇੱਥੇ ਆਏ ਹੋ ਸਵੇਰ ਦੇ ਤੁਸੀਂ ਤੁਹਾਡੇ ਨਾਲ ਅਸੀਂ ਜਾ ਰਹੇ ਹਾਂ ਇਲਾਕੇ ਵਿੱਚ ਫਿਰੇ ਹਾਂ ਹੁੰਦਾ ਨਾ ਕਿ ਬੰਦੇ ਨੂੰ ਫੋਨ ਦੇ ਉੱਪਰ ਕੁਝ ਹੋਰ ਇੱਥੇ ਆਣ ਕੇ ਕੁਝ ਹੋਰ ਵੇਖਿਆ ਹੋਵੇ ਕੋਈ ਫਰਕ ਕੋਈ ਫਰਕ ਨਹੀਂ ਜਿਹੜਾ ਬਹੁਤ ਅੱਛਾ ਲੱਗਦਾ ਸ਼ੇਰ ਭਾਈ ਆਓ ਜਨਾਬ ਨਾ ਇੱਕ ਸ਼ੇਰ ਮੁਹੰਮਦ ਸਾਹਿਬ ਨੇ ਜਨਾਬ ਉਹ ਵੀ ਸਾਡੇ ਕੋਲ ਇੱਥੇ ਆਏ ਨੇ ਬੜੇ ਪਿਆਰ ਵਾਲੇ ਜੀ ਨੇ ਤੇ ਉਹਨਾਂ ਨੂੰ ਵੀ ਬੁਲਾਉਂਦੇ ਹਾਂ ਸ਼ੇਰ ਭਾਈ ਉਹ ਆਓ ਉਹ ਵੀ ਜਨਾਬ ਮੋਹਸਨ ਭਾਈ ਉਹਨਾਂ ਦੇ ਨਾਲ ਆਏ ਨੇ ਉਹਨਾਂ ਕੋਲੋਂ ਪੁੱਛ ਲੈਂਦੇ ਹਾਂ ਕਿ ਜਨਾਬ ਉਹਨਾਂ ਦੇ ਕੀ ਖਿਆਲ ਨੇ ਇੱਥੇ ਆਏ ਨੇ ਸਾਨੂੰ ਉਹਨਾਂ ਨੇ ਜਨਾਬ ਕਿਸ ਤਰ੍ਹਾਂ ਵੇਖਿਆ ਤੇ ਸ਼ੇਰ ਨੇ ਝੁੱਟੀ ਲਈ ਕੀ ਉਹਨਾਂ ਦਾ ਜਨਾਬ ਸਾਡੇ ਬਾਰੇ ਸ਼ੇਰ ਭਾਈ ਸਲਾਮ ਅਲੈਕੁਮ ਜੀ ਵਾਲੇਕੁਮ ਕੀ ਨਾਮ ਹੈ ਤੁਹਾਡਾ ਸ਼ਬੀਰ ਅਲੀ ਸ਼ਬੀਰ ਅਲੀ ਤੁਹਾਨੂੰ ਸ਼ੇਰ ਸ਼ੇਰ ਕਿਉਂ ਬੁਲਾਉਂਦੇ ਨੇ ਮਸ਼ਹੂਰ ਨਾਂ ਸ਼ੇਰ ਹੀ ਅੱਛਾ ਮਸ਼ਹੂਰ ਨਾਂ ਸ਼ੇਰ ਹੈ ਤੇ ਵੈਸੇ ਨਾਮ ਸ਼ਬੀਰ ਹੈ ਕੋਈ ਸ਼ੇਰ ਵਾਲਾ ਕੋਈ ਕੀਤਾ ਜੇ ਕੋਈ ਐਸਾ ਕੋਈ ਬਹੁਤ ਅੱਛਾ ਕੀਤਾ ਸਾਡੇ ਨਾਲ ਸ਼ੇਰ ਸ਼ਬੀਰ ਭਾਈ ਤੁਸੀਂ ਇੱਥੇ ਆਏ ਤੁਹਾਡਾ ਕੋਈ ਧੋਖਾ ਫਰਾਡ ਕਿਸੇ ਕਿਸਮ ਦਾ ਕਿਸੇ ਕਿਸਮ ਦਾ ਨਹੀਂ ਹੈ ਜੀ ਠੀਕ ਹੋ ਗਿਆ ਮਾਜੀ ਤੁਸੀਂ ਕਿੰਨੇ ਪੈਸੇ ਦੀ ਲਈ ਜਨਾਬ 1,80,000 ਦੀ 1,80,000 ਰੁਪਏ ਦੀ ਭਾਈ ਨਸੀਰ 1,80,000 ਰੁਪਏ ਦਾ ਪੂਰਾ ਕਰ ਲਿਆ ਹੈ ਕਰ ਲਿਆ ਜੀ ਕੋਈ ਧੋਖਾ ਫਰਾਡ ਕਿਸੇ ਕਿਸਮ ਦਾ ਤੇਰੇ ਨਾਲ ਹੋਇਆ ਹੋਵੇ ਨਹੀਂ ਠੀਕ ਹੋ ਗਿਆ ਮਿਹਰਬਾਨੀ ਉਹ ਜਨਾਬ ਅਸੀਂ ਇਨਸ਼ਾਅੱਲਾ ਇਸੇ ਤਰ੍ਹਾਂ ਹੀ ਕੋਸ਼ਿਸ਼ਾਂ ਕਰਦੇ ਰਹਾਂਗੇ ਆਪਣੇ ਵੀਰਾਂ ਭਰਾਵਾਂ ਵਾਸਤੇ ਅਗਲੀ ਵੀਡੀਓ ਤੱਕ ਆਪਣੇ ਮੇਜ਼ਬਾਨ ਅਮੀਰ ਹਮਜ਼ਾ ਨੂੰ ਦਿਓ ਇਜਾਜ਼ਤ ਅੱਲਾ ਹਾਫਿਜ਼